ਜਾਮਿਆ ਮਸਜਿਦ ਨੂਰੇ ਮਦੀਨਾ ਜਾਮਿਆ ਮਸਜਿਦ ਨੂਰੇ ਮਦੀਨਾ ਮਾਸ਼ਾਅੱਲਾ। ਤੇ ਕਿੰਨੇ ਤੁਹਾਨੂੰ ਕਿਹਾ ਸੀਗਾ ਕਿ ਯੂਸਫ ਭਾਈ ਕੋਲ ਜਾਓ? ਸਾਨੂੰ ਚਿਸ਼ਤੀ ਸਾਊਂਡ ਵਾਲੇ ਨੇ ਕਿਹਾ ਸੀ ਡਜਕੋਟ ਨੇ ਉਹਨਾਂ ਦੀ ਦੁਕਾਨ ਡਜਕੋਟ, ਅੱਛਾ ਮੈਂ ਸੁੰਦਰੀ ਗਿਆ ਤੁਸੀਂ ਯੂਸਫ ਭਾਈ ਨਾਲ ਰਾਬਤਾ ਕਰੋ ਜੀ ਤੇ ਮਾਸ਼ਾਅੱਲਾ ਬਿਹਤਰੀਨ ਕੰਮ ਕਰਦੇ। अच्छा वीडियो तो पहले मैं ਤੁਹਾਨੂੰ ਟੈਸਟ ਕਰਵਾਇਆ ਹੈ ਆਡੀਓ ਤੇ ਵੀ ਔਰ ਮਾਈਕ ਤੇ ਵੀ। ਆਡੀਓ ਤੇ ਕਿਹਦਾ ਰਿਜ਼ਲਟ ਸੀ? ਨਹੀਂ ਬਿਹਤਰੀਨ ਮਾਸ਼ਾਅੱਲਾ। ਇਹ ਪੂਰੀ ਦੁਕਾਨ ਹਿੱਲੀ ਹੈ ਕਿ ਨਹੀਂ? ਹਾਂਜੀ ਹਿੱਲੀ ਹੈ ਜਨਾਬ। ਲੱਗੇ ਆ ਤੇ ਅੱਛਾ ਜੀ। ਉਸ ਤੋਂ ਬਾਅਦ ਮਾਈਕ ਤੇ ਜਿਹੜੀ ਤੁਹਾਨੂੰ ਮੈਂ ਸ਼ੇਰ ਸ਼ੂਰ ਪੜ੍ਹ ਕੇ ਤੇ ਸਾਰੀ ਗੁਫ਼ਤਗੂ ਕੀਤੀ ਹੈ ਤੇ ਕਲਾਮ ਵੀ ਪੜਿਆ ਹੈ ਤੇ ਕਿਹਦਾ ਪਤਾ ਚੱਲ ਰਿਹਾ ਸੀ? ਸਾਊਂਡ ਚੱਲ ਰਿਹਾ ਹੈ ਮਾਸ਼ਾਅੱਲਾ। ਸੋਹਣੀ ਮਾਸ਼ਾਅੱਲਾ ਆਵਾਜ਼ ਹੈ ਜੀ। ਬੜੀ ਮਿਹਰਬਾਨੀ। ਹਾਂਜੀ ਹੁਣ ਇੱਕ ਹੀ ਸ਼ੇਰ ਪੜਾਂਗਾ ਤੇ ਜਿਹੜੇ ਸਮਝਦਾਰ ਬੰਦੇ ਨੇ ਨਾ ਇਹ ਮੈਂ ਡਿਲੇ ਕਰ ਲਓ ਜੀ, ਇਹ ਡਿਲੇ ਮੈਂ ਕਰ ਲਈ, ਠੀਕ ਹੈ। ਜਿਹੜੇ ਸਮਝਦਾਰ ਬੰਦੇ ਨੇ ਉਹਨਾਂ ਨੂੰ ਪਤਾ ਚੱਲ ਜਾਏਗਾ ਕਿ ਸੈਟ ਦੀ ਕੈਸੀ ਕੁਆਲਿਟੀ। ਸਦਾ ਵਸਦਾ बिस्मिल्लाहिर्रहमानिर्रहीम। कल सारी सरकार दी है, ये सब मेरे माँ बाप की दुआ है। अस्सलाम वालेकुम। की हाल चाल जी? उम्मीद करना सारे मेरे भैन भरा खैर वाफियत नाल होणगे। हमेशा दी तरह मेरी दिली दुआ है अल्लाह बबरकत आला आप सब नू हमेशा फुल्लां दी तरह हंसदा खिलखिलांदा और मुस्कुरांदा रखे, आमीन या रब्बुल आलमीन। अज दी वीडियो बड़ी स्पेशल है उन्हां लोगां वास्ते जेड़े मस्जिद दे अराकीन ने, जेड़े मस्जिद दे इमामो खतीब ने और जेड़ी मस्जिद दी इंतजामिया में। असी अज 4 चैनल एक मिक्सर बनाया है और माशाअल्लाह बहुत प्यारा मिक्सर बनाया है और ये जी ये डिले और रिपीट है वो ब्लास्ट नहीं होंगी और बहुत लॉन्ग चलती है, ठीक है जी। साढ़े एक बड़े मोहतरम भाई ने जनाब मियाँ मुहम्मद वकास अहमद साहब और भाई मुहम्मद शफीक सुल्तान साहब, इन्होंने व्हाट्सएप पर मेरे नाल रब्ता किया और क्या कि यूसुफ भाई एक साउंड वाले भाई ने चिश्ती साउंड सिस्टम समुंदरी तो उन्होंने इन्होंने मशवरा दिता कि यूसुफ भाई बड़ा अच्छा काम करते हैं ते मैं इस वीडियो दे विच चिश्ती साउंड सिस्टम वाले जिहड़े हैगे ने उन्हां दा तहे दिल तो शुक्रिया अदा करना। मैं इन्हां वास्ते मस्जिद दा 4 चैनल मिक्सर बनाया वे और इहदे ते 300 वाट दे 6 स्पीकर बेहतरीन तरीके दे नाल आला तरीके दे नाल ऑपरेट होणगे। ते जनाब मैं जरूरी समझना वा कि जिहड़े मेरे भाई ने मोहतरम भाई मुहम्मद शफीक सुल्तान साहब और मियाँ वकास अहमद साहब इन्हां दे नाल तुहाडा मैं तारफ करवाना। अस्सलाम वालेकुम। वालेकुम सलाम जी शफीक साहब की हाल जी? ठीक हो? तबीयत से ठीक है? घर सारी खैरियत है? केड़ी जगह तो तशरीफ ले आए? 438 गावे समुंदरी तो हैं जी। 438 अपना गांव है ते मस्जिद वास्ते लेना है। मस्जिद दा की नाम है? ਜਾਮਿਆ ਮਸਜਿਦ ਨੂਰੇ ਮਦੀਨਾ। ਜਾਮਿਆ ਮਸਜਿਦ ਨੂਰੇ ਮਦੀਨਾ ਮਾਸ਼ਾਅੱਲਾ। ਤੇ ਕਿੰਨੇ ਤੁਹਾਨੂੰ ਕਿਹਾ ਸੀਗਾ ਕਿ ਯੂਸਫ ਭਾਈ ਕੋਲ ਜਾਓ? ਸਾਨੂੰ ਚਿਸ਼ਤੀ ਸਾਊਂਡ ਵਾਲੇ ਨੇ ਕਿਹਾ ਸੀ ਡਜਕੋਟ ਨੇ ਉਹਨਾਂ ਦੀ ਦੁਕਾਨ ਡਜਕੋਟ, ਅੱਛਾ ਮੈਂ ਸੁੰਦਰੀ ਗਿਆ ਤੁਸੀਂ ਯੂਸਫ ਭਾਈ ਨਾਲ ਰਾਬਤਾ ਕਰੋ ਜੀ ਤੇ ਮਾਸ਼ਾਅੱਲਾ ਬਿਹਤਰੀਨ ਕੰਮ ਕਰਦੇ। अच्छा वीडियो तो पहले मैं ਤੁਹਾਨੂੰ ਟੈਸਟ ਕਰਵਾਇਆ ਹੈ ਆਡੀਓ ਤੇ ਵੀ ਔਰ ਮਾਈਕ ਤੇ ਵੀ। ਆਡੀਓ ਤੇ ਕਿਹਦਾ ਰਿਜ਼ਲਟ ਸੀ? ਨਹੀਂ ਬਿਹਤਰੀਨ ਮਾਸ਼ਾਅੱਲਾ। ਇਹ ਪੂਰੀ ਦੁਕਾਨ ਹਿੱਲੀ ਹੈ ਕਿ ਨਹੀਂ? ਹਾਂਜੀ ਹਿੱਲੀ ਹੈ ਜਨਾਬ। ਲੱਗੇ ਆ ਤੇ ਅੱਛਾ ਜੀ। ਉਸ ਤੋਂ ਬਾਅਦ ਮਾਈਕ ਤੇ ਜਿਹੜੀ ਤੁਹਾਨੂੰ ਮੈਂ ਸ਼ੇਰ ਸ਼ੂਰ ਪੜ੍ਹ ਕੇ ਤੇ ਸਾਰੀ ਗੁਫ਼ਤਗੂ ਕੀਤੀ ਹੈ ਤੇ ਕਲਾਮ ਵੀ ਪੜਿਆ ਹੈ ਤੇ ਕਿਹਦਾ ਪਤਾ ਚੱਲ ਰਿਹਾ ਸੀ? ਸਾਊਂਡ ਚੱਲ ਰਿਹਾ ਹੈ ਮਾਸ਼ਾਅੱਲਾ। ਸੋਹਣੀ ਮਾਸ਼ਾਅੱਲਾ ਆਵਾਜ਼ ਹੈ ਜੀ। बड़ी मेहरबानी। ਹਾਂਜੀ बड़ी मेहरबानी, बड़ी मेहरबानी, बहुत शुक्रिया। अस्सलाम वालेकुम जी। मियाँ साहब की हाल जी? ठीक हो? तबीयत से ठीक है? हाँ जी भाईजान कैसी चलाई लगी ਤੁਹਾਨੂੰ? ईमानदारी नाल दसना। बिल्कुल बेहतरीन। ਜਦੋਂ ਆਪਾਂ ਆਡੀਓ ਚਲਾਈ ਹੈ ਸਪੀਕਰ ਕਿੰਨੇ ਲਾਏ ਸਨ? ਮੈਂ 6 ਸਪੀਕਰ, ਠੀਕ ਹੈ। ਅੱਛਾ ਤੇ ਆਡੀਓ ਕੁਆਲਿਟੀ ਕੈਸੀ ਸੀ? ਬਿਲਕੁਲ ਮਾਈਕ ਦੀ ਬਿਹਤਰੀਨ ਸੀ। ਬਿਹਤਰੀਨ ਸੀ। ਤੇ ਭੇਜਿਆ ਕਿੰਨੇ ਤੁਹਾਨੂੰ? ਇਹ ਜੀ ਚਿਸ਼ਤੀ ਸਾਊਂਡ ਵਾਲਿਆਂ ਨੇ ਡਿਸਕੋਡ ਤੇ ਜੀ ਉਹਨਾਂ ਨੇ ਰਾਬਤਾ ਤੁਹਾਡਾ ਨੰਬਰ ਦਿੱਤਾ ਜੀ। ਉਹਨਾਂ ਨਾਲ ਫਿਰ ਅਸੀਂ ਤੁਹਾਡੇ ਨਾਲ YouTube ਤੋਂ ਆਪਣਾ ਜੀ। WhatsApp ਤੇ ਨਾ ਰਾਬਤਾ ਕਰਕੇ ਤੇ ਆਏ जी जनाब चिश्ती साउंड सिस्टम जनाब जिंदाबाद। ਤੁਹਾਨੂੰ ਦੋਨਾਂ ਹੱਥਾਂ ਨਾਲ ਤੁਹਾਡਾ ਹੈ ਭਾਈ ਸਲਾਮ ਕਰਦਾ ਹੈ ਤੇ ਹੁਣ ਮੈਂ ਤੁਹਾਨੂੰ ਆਡੀਓ ਵੀ ਚੈੱਕ ਕਰਵਾਨਾ ਔਰ ਮਾਈਕ ਵੀ ਚੈੱਕ ਕਰਵਾਨਾ। ਜੀ ਡੀਅਰ ਵੀਵਰ ਇਹ ਦੇਖੋ ਮੈਂ ਇਹ ਸੈਟ ਆਨ ਕਰਨ ਲੱਗਾ ਬਿਸਮਿਲ੍ਲਾ। ਇਹ ਪਾਵਰ ਦੀ ਐਲਈਡੀਆਂ ਆਨ ਹੋ ਗਈਆਂ ਨੇ। ਇਹ ਸਾਡੀ USB ਫਲੈਸ਼ ਵੀ ਆਨ ਹੋ ਗਈ ਹੈ। ਆਡੀਓ ਮੈਂ ਤੁਹਾਨੂੰ ਬਾਅਦ ਵਿੱਚ ਚੈੱਕ ਕਰਵਾਨਾ। ਇਹ ਇਹਦਾ ਆਨ ਆਫ ਹੈ। ਇਹ ਆਫ ਹੋ ਗਈ ਹੈ। ਇਹ ਜਿਹੜੀ ਆਵਾਜ਼ ਆ ਰਹੀ ਹੈ ਇਹ ਫੈਨ ਦੀ ਆਵਾਜ਼ ਹੈ, ਠੀਕ ਹੈ ਜੀ। ਤੇ ਇਹ ਹੁਣ ਮੈਂ ਤੁਹਾਨੂੰ ਇਹ ਦੇ ਮਾਸਟਰ ਵਾਲੀ ਹਮਨੇ, ਠੀਕ ਹੈ ਜੀ।
ਇਹ ਮਾਸਟਰ ਵਾਲੀਅਮ ਨੇ, ਇਹ ਇਹਦਾ ਚੈਨਲ ਦਾ ਵਾਲੀਅਮ ਹੈ, ਇਹ ਬੈਲੈਂਸ ਦਾ ਵਾਲੀਅਮ ਹੈ, ਇਹ ਇਫੈਕਟ ਦਾ ਵਾਲੀਅਮ ਹੈ, ਇਹ ਲੋ ਦਾ ਵਾਲੀਅਮ ਹੈ, ਇਹ ਲੋ ਮਿਡ ਦਾ ਵਾਲੀਅਮ ਹੈ, ਇਹ ਹਾਈ ਦਾ ਵਾਲੀਅਮ ਹੈ ਤੇ ਇਹ ਗੈਨ ਦਾ ਵਾਲੀਅਮ ਹੈ। ਇਹ ਜੀ ਹੁਣ ਚੈੱਕ ਕਰੋ। ਅੱਲਾ, ਇਹ ਸਾਡਾ ਸੈੱਟ ਚੱਲ ਗਿਆ। ਹੁਣ ਸਾਡਾ ਇਫੈਕਟ ਨਹੀਂ ਆ ਰਿਹਾ। ਇਹ ਦੇਖੋ, ਇਹ ਮੈਂ ਇਫੈਕਟ ਖੋਲਣ ਲੱਗਾ। ਅੱਲਾ ਅੱਲਾ, ਇਹ ਹੁਣ ਗੌਰ ਕਰਨਾ। ਅੱਲਾ ਲਓ ਜੀ, ਬਣ ਗਈ ਗੱਲ। ਇਹ ਸਾਡਾ ਪਿੰਗ ਪੋਂਗ ਚੱਲ ਰਿਹਾ। ਮੈਂ ਹੁਣ ਇੱਕ ਹੀ ਸ਼ੇਰ ਪੜਾਂਗਾ ਤੇ ਜਿਹੜੇ ਸਮਝਦਾਰ ਬੰਦੇ ਨੇ ਨਾ, ਇਹ ਮੈਂ ਡਿਲੇ ਕਰ ਲਓ ਜੀ, ਇਹ ਡਿਲੇ ਮੈਂ ਘੱਟ ਕਰ ਲਈ, ਠੀਕ ਹੈ। ਜਿਹੜੇ ਸਮਝਦਾਰ ਬੰਦੇ ਨੇ ਉਹਨਾਂ ਨੂੰ ਪਤਾ ਚੱਲ ਜਾਏਗਾ ਕਿ ਸੈਟ ਦੀ ਕੈਸੀ ਕੁਆਲਿਟੀ ਹੈ। सदा वसदा रवे मेरा हमारा रसूल अल्लाह जिथे डियर व्यूअर, ये शेर मेरे ईमान दा हिस्सा है। मुल्ला सिर्फ तेरा सहारा या रसूल अल्लाह जिथे हुंदा गरीबां दा गुजारा या रसूल जी डियर व्यूअर, माशाल्लाह ऑडियो माइक ਦਾ ਤੁਹਾਨੂੰ ਮੈਂ ਚੈਕਿੰਗ ਕਰਵਾ ਦਿੱਤੀ ਹੈ, ਬਹੁਤ ਅੱਛੀ ਹੋਈ ਹੈ। ਤੇ ਹੁਣ ਮੈਂ ਤੁਹਾਨੂੰ ਆਡੀਓ ਕੁਆਲਿਟੀ ਚੈੱਕ ਕਰਵਾਉਣ ਲੱਗਾ। ਇਧਰ ਕਰੋ ਜੀ, ਇਹ ਦੇਖੋ ਜੀ, ਇਹ ਅਸੀਂ ਲਗਾ ਦਿੱਤੀ ਹੈ ਪਿਨ। ਇਹ ਪਿਨ ਸਾਡੀ ਇਧਰ ਇਨਪੁਟ ਲੱਗੀ ਹੋਈ ਹੈ ਕੰਪਿਊਟਰ ਨੇ, ਠੀਕ ਹੈ ਜੀ। ਇਹ ਮਾਈਕ ਅਸੀਂ ਨਿਕਾਲ ਦਿੰਨੇ ਆ। ਇਹ ਜਨਾਬ, ਇਹ ਦੇਖੋ, ਇਹ ਲੈਵਲ ਹੈ, ਇਹ ਬੈਲੈਂਸ ਹੈ, ਸੈਂਟਰ 'ਚ ਕਰ ਲਿਆ, ਇਫੈਕਟ ਨੂੰ ਆਫ ਕਰ ਲਿਆ। ਇਹ ਲੋ ਹੈ, ਇਹ ਲੋ ਮਿਡ ਹੈ, ਇਹ ਹਾਈ ਹੈ ਤੇ ਇਹ ਗੇਨ ਹੈ। ਇਹ ਹੁਣ ਮੈਂ ਆਨ ਕਰਨ ਲੱਗਾ ਜੀ। तलूरे शहर है शामे कलंदर, तलूरे शहर है शामे कलंदर, ओ तलूरे शहर है शामे कलंदर, तलूरे शहर है शामे कलंदर, ओ उठो रिंदो पियो शामे कलंदर, तलूरे शहर है शामे कलंदर, तलूरे शहर है
ਹੋਈ ਹੈ ਇਹ ਪੂਰੀ ਦੁਕਾਨ ਜਿਹੜੀ ਹੈ ਨਾ ਉਹ ਵਾਈਬ੍ਰੇਟ ਕਰ ਰਹੀ ਹੈ ਤੇ ਹੁਣ ਮੈਂ ਜਿਹੜੇ ਸਾਊਂਡ ਵਾਲੇ ਭਰਾ ਨੇ ਔਰ ਜਿਹੜੇ ਇਲੈਕਟ੍ਰੋਨਿਕਸ ਦਾ ਕੰਮ ਕਰਦੇ ਨੇ ਉਹਨਾਂ ਨੂੰ ਓਪਨ ਕਰਕੇ ਵੀ ਦਿਖਾ ਦਿੰਦਾ। ਇਹ ਦੇਖੋ ਡੀਅਰ ਵੀਵਰ, ਇਹ ਇਹਦੇ ਵਿੱਚ 1.5x4 ਦਾ ਟਰਾਂਸਫਾਰਮਰ ਲਾਇਆ ਹੈ ਔਰ ਇਹ ਫੁੱਲ ਕਾਪਰ ਹੈ। ਇਹ ਕਾਪਰ ਨਾ ਹੋਵੇ ਸੈੱਟ ਫ੍ਰੀ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਕਲਾਸ AB ਦਾ ਬੋਰਡ ਲਗਾਇਆ ਹੈ। ਇਹਦੇ ਵਿੱਚ ਜਿਹੜੇ ਪਾਵਰ ਦੇ ਟਰਾਂਸਫਰ ਨੇ ਉਹ 2SC 5200 ਔਰ 2SA 1943 ओरिजिनल लगाए ने और स्पीकर प्रोटेक्शन ऐड है। उस तो बाद ए ओरिजिनल एक नंबर 4700 UF 100 वोल्ट चलाए ने और ये 4 लगाए ने। उस तो बाद ए LM 7815 LM 7915 और LM 7805 साडे चैनल दी सप्लाई है। उस तो बाद ए कार्ड लगाया है पिंग पोंग कार्ड, ठीक है, लॉन्ग पिंग पोंग और पिंग पोंग डिले। ਇਹਦੇ ਵਿੱਚ 16 डिजिटल ਆਡੀਓ ਦੇ ਇਫੈਕਟ ਨੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਆਨ ਕਰਕੇ ਫਿਰ ਇਹਦੇ ਜਿਹੜੇ ਵੋਲਟੇਜ ਵਗੈਰਾ ਨੇ ਉਹ ਨੋਟ ਕਰਵਾ ਦਿੰਦਾ। ਇਹ ਦੇਖੋ ਜੀ, ਇਹ ਮੀਟਰ ਨੂੰ ਅਸੀਂ DC ਤੇ ਕਰ ਲਿਆ ਔਰ ਇਹ ਹੁਣ ਤੁਸੀਂ ਗੌਰ ਕਰਨਾ ਹੈ ਜਨਾਬ, ਇਹ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਕਿੰਨੇ ਵੋਲਟ ਜਾ ਰਹੇ ਨੇ। ਇਧਰ ਕਰੋ ਜੀ, 174 ਵੋਲਟ ਜਾ ਰਹੇ ਨੇ, 174 यानी कि 74, ठीक है जी। 174 वोल्ट जा रहे ने और अल्लाह के फजलो करम नाल इधर करो जी 6 स्पीकर तुसी पाओ, 4 पाओ, कोई परेशानी नहीं, ठीक है जी। बेहतरीन चलणगे। ये मस्जिद दे विच किसी भी भाई ने इंस्टॉल करवाना होवे या कि साउंड सिस्टम वास्ते लेना होवे या कि होम यूज़ वास्ते लेना होवे ते बराए करम मेरा WhatsApp नंबर नोट कर लवो और ये नाल नाल मस्जिद एम्पलीफायर जिहड़े कहंदे ने आवाज़ दूर नहीं जाती, आवाज़ विच हमिंग आती है, शोर आता है, तो वह बंदे मेरा मोबाइल नंबर और कॉल नंबर और WhatsApp नंबर नोट कर लैन 0300 पूरा 430 53 98 0345 430 53 98। साबका मेरिया जिन्नियां भी पिछलियां वीडियो ने अगर मेरी किसी गल तो किसी दी दिल हाज़री हुई होवे या उन्होंने चंगी ना लगी होवे तो मैं पेशगी उहदे कोलों माजरत करना वा बशर्ते इंसान, ठीक है जी। और आखिर दे विच मेरी कोई गल अधूरी रह गई होवे या तुहानूं मुनासिब ना लगी होवे तो मैं माजरत चाहना। दुआवां विच याद रखिया जे। मिलांगे अगली वीडियो विच। अस्सलाम वालेकुम। पाकिस्तान जिंदाबाद।